ਸੱਚ ਨਹੀਂ ਲੁਕਦਾ ਭੈਣ ਤੇਰੀ ਲੁਕਦਾ ਉਦਾਂ ਨਹੀਂ ਛੇਤੀ ਝੁਕਦਾ ਨਹੀਂ ਅਸੀਂ ਕਦੇ ਆਪਦੇ ਲਈ ਨਹੀਂ ਕੁਝ ਮੰਗਿਆ ਕੁੜੇ ਤੇਰੀ ਸੁੱਖ ਲਈ ਮਖਾਣੇ ਫਿਰਾਂ ਸੁੱਖ ਦਾ ਨਹੀਂ ਕੱਲ ਹੀ ਚੜਾਇਆ ਗੱਟਾ ਗੁੜਦਾ ਕੁੜੇ ਤੜਕੇ ਸ਼ਕੀਆ ਫਿਰਾਂ ਉੜਦਾ ਕੁੜੇ ਨੀ ਬਾਬਾ ਆਪੇ ਦੇਖੇ ਨੀਤ ਸਾਫ ਗੋਰੀਏ ਤਾਹੀਂ ਨੀਰ ਕਾ ਨਹੀਂ ਦਾਣਾ ਥੁੜਦਾ ਕੁੜੇ ਨੀ ਯਾਰੀਆਂ ਚ ਖਾਈਦਾ ਰਕਾ ਨਹੀਂ ਸ਼ੇਰ ਕਰਕੇ ਬਸ ਚੱਲੀ ਜਾਂਦਾ ਏ ਬਾਬੇ ਦੀ ਮਿਹਰ ਕਰਕੇ ਕਈ ਕਹਿੰਦੇ ਏਦਾਂ ਕਿਦਾਂ ਲਿਖ ਲੈਂਦਾ ਔਜਲਾ ਉਹਨਾਂ ਨੂੰ ਦਿਖਾਈਦਾ ਰਕਾ ਨਹੀਂ ਫੇਰ ਕਰਕੇ ਨਹੀਂ ਚੱਲਦੀ ਆ ਕਲਮ ਬਣਾਵਾ ਤਰਜਾ ਗੀਤ ਕਹਿੰਦੀ ਸੁਣ ਕੇ ਹਾਏ